ਬੀਤੇ ਦਿਨੀ ਪੰਜਾਬ ਦੇ ਜੇਲ੍ਹ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਉੱਤੇ ਟਿੱਪਣੀ ਕੀਤੀ ਗਈ ਸੀ, ਜਿਸ ਦੌਰਾਨ ਉਹਨਾਂ ਉੱਤੇ ਗੁਰਬਾਣੀ ਦੇ ਪਵਿੱਤਰ ਸ਼ਬਦਾਂ ਨੂੰ ਤੋੜ ਮਰੋੜ ਕੇ ਬੋਲਣ ਦੇ ਇਲਜ਼ਾਮ ਲੱਗੇ ਸੀ। ਇਸ ਗੱਲ ਦੇ ਰੋਸ ਵਜੋਂ ਅੱਜ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਕਈ ਸਿੱਖ ਜਥੇਬੰਦੀਆਂ ਨੇ ਜੇਲ੍ਹ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਖਿਲਾਫ਼ ਪੰਥਕ ਕਾਰਵਾਈ ਦੀ ਮੰਗ ਨੂੰ ਲੈ ਕੇ ਮੈਮੋਰੰਡਮ ਸੌਂਪਿਆ ਗਿਆ। ਇਸ ਮੌਕੇ ਗਿਆਨੀ ਗੁਰਬਚਨ ਸਿੰਘ ਨੇ ਵੀ ਦਾਅਵਾ ਕੀਤਾ ਕਿ ਪੰਜ ਸਿੰਘ ਸਾਹਿਬਾਨ ਨਾਲ ਮੀਟਿੰਗ ਕਰਨ ਤੋਂ ਬਾਅਦ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਵੇਗੀ। ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹਲਕਾ ਸ੍ਰੀ ਮੁਕਤਸਰ ਆਪਣੇ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਐਗਜੈਕਟਿਵ ਮੈਂਬਰ ਸਾਹਿਬਾਨ ਸਾਰਿਆਂ ਦੇ ਵੱਲੋਂ ਇੱਕ ਸਾਂਝਾ ਮੈਮੋਰੈਂਡਮ ਦਿੱਤਾ ਗਿਆ ਹੈ, ਜਿਸ ਦੇ ਵਿੱਚ ਪਿਛਲੇ ਦਿਨੀ ਜੋ ਸੁਖਜਿੰਦਰ ਸਿੰਘ ਸੁਖੀ ਰੰਧਾਵਾ ਨੇ ਗੁਰਬਾਣੀ ਦੀਆਂ ਪੰਕਤੀਆਂ ਨੂੰ ਤੁੜਮੋੜ ਰੋੜ ਕੇ ਮਜ਼ਾਕੀਆ ਲਹਿਜੇ ਦੇ ਵਿੱਚ ਕਿਹਾ ਹੈ, ਕਿਉਂਕਿ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੀ ਅੰਮ੍ਰਿਤਮਈ ਬਾਣੀ ਆਸਾ ਮਹੱਲਾ ਪਹਿਲਾ ਅੰਗ 356 ਦੇ ਉੱਪਰ ਦਰਜ ਹੈ, ਹੋਂ ਪਾਪੀ ਤੂੰ ਬਖਸ਼ਣਹਾਰ। ਪਰ ਇਸ ਨੇ ਮਜ਼ਾਕੀਆ ਲਹਿਜੇ ਦੇ ਵਿੱਚ ਮੈਂ ਪਾਪੀ ਬਾਦਲ ਤੂੰ ਬਖਸ਼ਣਹਾਰ ਕਹਿ ਕੇ ਇਹ ਇਸ ਨੇ ਜੋ ਗੁਨਾਹ ਕੀਤਾ ਹੈ ਉਹਦੇ ਇਵਜ ਦੇ ਵਿੱਚ ਇਹਨਾਂ ਵੱਲੋਂ ਮੰਗ ਪੱਤਰ ਦਿੱਤਾ ਗਿਆ ਹੈ। ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਦੇ ਵਿੱਚ ਇਸ ਦੇ ਉੱਤੇ ਵਿਚਾਰ ਕੀਤੀ ਜਾਵੇਗੀ, ਕਿਉਂਕਿ ਕਿਸੇ ਨੂੰ ਕੋਈ ਅਧਿਕਾਰ ਨਹੀਂ ਕੋਈ ਗੁਰਬਾਣੀ ਦੇ ਇੱਕ ਵੀ ਅੱਖਰ ਨੂੰ ਉਹ ਤਰੋੜ ਮਰੋੜ ਕੇ ਕਹੇ ਜਾਂ ਅੱਗੇ ਪਿੱਛੇ ਲਾ ਕੇ ਕਹੇ, ਇਹ ਵਜਰ ਗੁਨਾਹ ਹੈ। ਔਰ ਇਸ ਦੇ ਉੱਤੇ ਪੰਜ ਸਿੰਘ ਸਾਹਿਬਾਨ ਵਿਚਾਰ ਕਰਕੇ ਜੋ ਅਗਲਾ ਫੈਸਲਾ ਉਹ ਕਰਨਗੇ। ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੂਹ ਮੈਂਬਰ ਸਾਹਿਬਾਨ ਨੂੰ ਮੈਂਬਰ ਸਾਹਿਬਾਨ ਵੱਲੋਂ ਇੱਕ ਯਾਦ ਪੱਥਰ ਜਥੇਦਾਰ ਸ੍ਰੀ ਅਕਾਲ ਤਖਤ ਗਿਆਨੀ ਗੁਰਬਚਨ ਸਿੰਘ ਜੀ ਹੋਰਾਂ ਨੂੰ ਦਿੱਤਾ। ਉਹਦਾ ਤੁਅਲਕ ਇਸ ਗੱਲ ਨਾਲ ਹੈ ਕਿ ਪਿਛਲੇ ਦਿਨੀ ਜਿਹੜਾ ਕੈਬਨਿਟ ਮਿਨਿਸਟਰ ਹੈ ਕੈਪਟਨ ਸਾਹਿਬ ਦੀ ਸਰਕਾਰ ਦਾ ਸੁਖਜਿੰਦਰ ਸਿੰਘ ਰੰਧਾਵਾ, ਜਿਹਨੂੰ ਸੁਖੀ ਰੰਧਾਵਾ ਨਾਂ ਦੇ ਨਾਲ ਜਾਣਿਆ ਜਾਂਦਾ, ਉਹਨੇ ਸਿਆਸੀ ਬਦਲਾਖੋਰੀ ਸਿਆਸੀ ਮੰਦ ਭਾਵਨਾ ਦੇ ਨਾਲ ਜਿਹੜਾ ਕੋਈ ਆਪਣੇ ਅਪ ਸ਼ਬਦ ਹੈ ਜਥੇਦਾਰ ਸਾਹਿਬਾਨ ਦੇ ਸੰਬੰਧ 'ਚ ਵੀ ਬੋਲੇ, ਉਹਨਾਂ ਦੇ ਸਤਿਕਾਰ ਦੇ ਵਿੱਚ ਵੀ ਬੋਲੇ। ਔਰ ਬੜੇ ਦੁੱਖ ਦੀ ਗੱਲ ਹੈ ਕਿ ਉਹਨਾਂ ਨੇ ਉਸ ਜਿਹੜਾ ਆਪਣਾ ਦਿਮਾਗੀ ਤਵਾਜਨ ਗਵਾਉਂਦਿਆਂ ਹੋਇਆ, ਸਭ ਤੋਂ ਅਫਸੋਸ ਨਾਲ ਗੱਲ ਇਹ ਹੈ ਕਿ ਇਹਨਾਂ ਨੇ ਆਪਣੇ ਹਕੂਮਤ ਦੇ ਨਸ਼ੇ ਵਿੱਚ ਦਿਮਾਗੀ ਤਵਾਜਨ ਗਵਾ ਲਿਆ, ਗੁਰਬਾਣੀ ਦਾ ਸਤਿਕਾਰ ਵੀ ਇਹਨਾਂ ਦੇ ਮਨ 'ਚੋਂ ਜਿਹੜਾ ਖਤਮ ਹੋ ਗਿਆ, ਔਰ ਗੁਰਬਾਣੀ ਦੀ ਤੁੱਕ ਨੂੰ ਵਿਗਾੜ ਕੇ ਆਪਣੇ ਸਿਆਸੀ ਮਫਾਦ ਪੂਰੇ ਕਰਨ ਦੀ ਜਿਹੜੀ ਹੈ ਇਹਨਾਂ ਦਾ ਤਹੱਈਆ ਉਹ ਅਤਿ ਨਿੰਦਣਯੋਗ ਹੈ। ਉਸ ਸੰਬੰਧ ਵਿੱਚ ਇੱਕ ਗੁਰੂ ਨਾਨਕ ਸਾਹਿਬ ਜੀ ਦਾ ਆਸਾ ਰਾਗ ਦੇ ਵਿੱਚ ਸ਼ਬਦ ਹੈ, ਹਉਂ ਪਾਪੀ ਤੂੰ ਬਖਸ਼ਣਹਾਰ, ਆਪ ਕਰੇ ਸੱਚ ਲੱਖ ਅਪਾਰ, ਹਉਂ ਪਾਪੀ ਤੂੰ ਬਖਸ਼ਣਹਾਰ। ਇਹ ਹਉਂ ਪਾਪੀ ਤੂੰ ਬਖਸ਼ਣਹਾਰ ਦੀ ਜਿਹੜੀ ਤੁੱਕ ਹੈ ਇਹਨੂੰ ਉਹਨੇ ਆਪਣੀ ਮੰਦ ਭਾਵਨਾ ਦੇ ਨਾਲ ਵਿਗਾੜ ਕੇ ਹਮ ਪਾਪੀ ਬਾਦਲ ਤੋਂ ਬਖਸ਼ਣਹਾਰ, ਇਹ ਇਨਵਰਟਡ ਕੌਮਿਆਂ 'ਚ ਜਿਹੜਾ ਯਾਦ ਪੱਤਰ ਦਿੱਤਾ ਗਿਆ ਉਹ ਤੁੱਕ ਜਿਹੜੀ ਵਿਗਾੜੀ ਹੈ ਜਿਹਨੂੰ ਕਿਸੇ ਕਿਸਮ ਦਾ ਕੋਈ ਅਧਿਕਾਰ ਨਹੀਂ ਹੈਗਾ ਕਿਸੇ ਵੀ ਨੂੰ ਹੀ ਨਹੀਂ, ਗੁਰਬਾਣੀ ਪਵਿੱਤਰ ਹੈ ਸਾਡੇ ਵਾਸਤੇ ਅੱਲਾ ਹੀ ਹੈ ਫਰਮਾਨ ਹੈ। ਇਸ ਵਾਸਤੇ ਇਹਨਾਂ ਲੋਕਾਂ ਦਾ ਜਿਹੜਾ ਦਿਮਾਗੀ ਤਵਾਜਨ ਹਿੱਲ ਗਿਆ, ਇਹ ਹਰ ਆਏ ਦਿਨ ਜਿਵੇਂ ਪਿਛਲੇ ਦਿਨ ਸੁਖਪਾਲ ਭੁੱਲਰ ਨੇ ਵੀ ਅਰਦਾਸ ਨੂੰ ਆਪਣੀ ਜਿਹਨੂੰ ਪਤਾ ਹੀ ਨਹੀਂ ਅਰਦਾਸ ਦੀ ਮਹੱਤਤਾ ਦਾ ਹੀ ਨਹੀਂ ਪਤਾ, ਅਰਦਾਸ ਦੀ ਅਹਿਮੀਅਤ ਦਾ ਨਹੀਂ ਪਤਾ, ਉਹਨੇ ਵੀ ਆਪਣੇ ਮਫਾਦ ਵਾਸਤੇ ਅਰਦਾਸ ਨੂੰ ਗੁਟਕਾ ਸਾਹਿਬ ਹੱਥ 'ਚ ਫੜ ਕੇ ਵਿਗਾੜ ਕੇ ਸਾਰੀ ਅਰਦਾਸ ਉਹਨੇ ਕੀਤੀ ਹੈ। ਸੋ ਇਸ ਤਰ੍ਹਾਂ ਦੀਆਂ ਘਟਨਾਵਾਂ ਹਰ ਆਏ ਦਿਨ ਇਹਨਾਂ ਵੱਲੋਂ ਕੀਤੀਆਂ ਜਾ ਰਹੀਆਂ, ਇਹਨਾਂ ਲੋਕਾਂ ਨੂੰ ਆਪਣੇ ਆਪ 'ਤੇ ਕੰਟਰੋਲ ਕਰਨਾ ਚਾਹੀਦਾ। ਇਹ ਸਿਆਸੀ ਬਦਲਾਖੋਰੀ ਔਰ ਹਕੂਮਤ ਦੇ ਨਸ਼ੇ ਦੇ ਬਾਅਦ 'ਚ ਮੈਂ ਫਿਰ ਕਲੀਅਰ ਕਰਨਾ ਚਾਹੁੰਦਾ ਕਿ ਆਪਣਾ ਦਿਮਾਗੀ ਤਵਾਜਨ ਗਵਾ ਚੁੱਕੇ ਆ। ਔਰ ਅਸੀਂ ਜਥੇਦਾਰ ਸਾਹਿਬ ਨੂੰ ਸਨਿਮਰ ਬੇਨਤੀ ਕੀਤੀ ਹੈ ਕਿ ਜਿੰਨਾ ਚਿਰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਇਹੋ ਜਿਹੇ ਵਿਅਕਤੀਆਂ ਨੂੰ ਲਗਾਮ ਨਾ ਪਾਈ ਜਾਵੇਗੀ, ਇਹਨਾਂ ਦਾ ਹੌਸਲਾ ਬੁਲੰਦ ਰਹੇਗਾ, ਕਿਉਂਕਿ ਇਹ ਹਕੂਮਤ ਦੇ ਨਸ਼ੇ ਵਿੱਚ ਨੇ। ਆਏ ਦਿਨ ਕੋਈ ਨਾ ਕੋਈ ਇੱਦਾਂ ਦੀ ਜਿਹੜੀ ਮੰਦੀ ਭਾਵਨਾ ਦੇ ਨਾਲ ਇਹ ਇਤਿਹਾਸ ਨੂੰ ਗੁਰਬਾਣੀ ਨੂੰ ਜਿਨ੍ਹਾਂ ਦੇ ਮਨ ਵਿੱਚ ਕੋਈ ਗੁਰਬਾਣੀ ਦਾ ਸਤਿਕਾਰ ਨਹੀਂ, ਜਿਨ੍ਹਾਂ ਦੇ ਮਨ ਵਿੱਚ ਕੋਈ ਇਤਿਹਾਸ ਦਾ ਗੁਰੂ ਸਾਹਿਬਾਨ ਦਾ ਸਤਿਕਾਰ ਨਹੀਂ ਰਹਿ ਗਿਆ, ਔਰ ਦਾਅਵੇ ਕਰਦੇ ਆ ਕਿ ਅਸੀਂ ਬਰਗਾੜੀ ਵਰਗੇ ਕਾਂਡ ਜਿਹੜੇ ਆ ਹੋਏ ਬੇਅਦਬੀ ਦੇ ਕਾਂਡ ਹੋਏ ਆ ਉਹਨਾਂ ਦੇ ਸੰਬੰਧ 'ਚ ਅਸੀਂ ਬੜੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਅਤੇ ਇਨਸਾਫ ਦਵਾਵਾਂਗੇ। ਜਿਨ੍ਹਾਂ ਲੋਕਾਂ ਦੇ ਮਨ ਵਿੱਚ ਆਪਣੇ ਮਨ ਦੇ ਵਿੱਚ ਸਤਿਕਾਰ ਨਹੀਂ ਹੈਗਾ ਗੁਰਬਾਣੀ ਦਾ, ਗੁਰ ਇਤਿਹਾਸ ਦਾ, ਗੁਰੂ ਸਾਹਿਬਾਨ ਦਾ, ਉਹਨਾਂ ਨੇ ਕੀ ਇਸ ਮਸਲੇ ਦੇ ਉੱਤੇ ਕੋਈ ਇਨਸਾਫ ਦੇਣਾ।